Welcome to this episode of the Harpreet Singh Show. I'm your host Harpreet Singh from Surrey, British Columbia, Canada. In today's program, we will talk to Neera Agnihotri. She's an expert immigration consultant who has been working in this field since 2006. And ਅੱਜ ਸਾਡਾ ਫੋਕਸ ਰਹੇਗਾ ਇਹਨਾਂ ਨਾਲ ਗੱਲਬਾਤ ਦਾ ਕਿ ਕੈਨੇਡਾ ਦਾ ਇਮੀਗ੍ਰੇਸ਼ਨ ਸਿਸਟਮ ਇਸ ਸਮੇਂ ਕਿੱਥੇ ਖਲੋਤਾ ਹੈ। ਖਾਸ ਤੌਰ ਤੇ ਪੈਂਡੇਮਿਕ ਦੇ ਦੌਰਾਨ ਬਹੁਤ ਸਾਰੇ ਲੋਕ ਨੇ ਜਿਹੜੇ ਇੱਥੇ ਆਉਣਾ ਚਾਹੁੰਦੇ ਨੇ ਪਰ ਨਹੀਂ ਆ ਸਕ ਰਹੇ। ਕਿਹੜੇ ਡਿਲੇਜ਼ ਦੇਖਣ ਨੂੰ ਮਿਲ ਰਹੇ ਨੇ, ਲੋਕਾਂ 'ਚ ਬਹੁਤ ਫਰਸਟ੍ਰੇਸ਼ਨ ਹੈਗੀ ਹੈ। ਪਰ ਨਾਲ ਹੀ ਅਸੀਂ ਇਹ ਵੀ ਦੇਖ ਰਹੇ ਹਾਂ ਕਿ ਲੋਕ ਇੱਥੇ ਆ ਰਹੇ ਨੇ ਔਨ ਟੂਰਿਸਟ ਵੀਜ਼ਾ ਤੇ ਉਸ ਤੋਂ ਬਾਅਦ ਉਹ ਇੱਥੇ ਪੱਕੇ ਵੀ ਹੋ ਰਹੇ ਨੇ। ਸੋ ਕੀ ਕੁਝ ਕੈਨੇਡਾ ਦੇ ਇਮੀਗ੍ਰੇਸ਼ਨ ਸਿਸਟਮ ਵਿੱਚ ਇਸ ਸਮੇਂ ਚੱਲ ਰਿਹਾ ਹੈ, ਇਸ ਬਾਰੇ ਆਓ ਵਿਸਥਾਰ ਵਿੱਚ ਗੱਲਬਾਤ ਕਰਦੇ ਹਾਂ ਨੀਰਾ ਅਗਨੀਹੋਤਰੀ ਜੀ ਨਾਲ। ਨੀਰਾ ਜੀ, ਗੁੱਡ ਈਵਨਿੰਗ, ਵੈਲਕਮ ਟੂ ਦ ਪ੍ਰੋਗਰਾਮ। Good evening, Harpreet ji. Thank you so much. ਕੀ ਹਾਲ ਜੀ ਤੁਹਾਡਾ? ਮੈਂ ਠੀਕ ਹੈ ਜੀ, ਤੁਸੀਂ ਦੱਸੋ? ਵੰਡਰਫੁਲ, ਗ੍ਰੇਟ। ਸੋ ਗੱਲਬਾਤ ਕਰੀਏ ਜੀ, ਹੁਣ ਤੀਸਰਾ ਸਾਲ ਸ਼ੁਰੂ ਹੋ ਗਿਆ ਪੈਂਡੇਮਿਕ ਦਾ ਤੇ ਜਿਸ ਦਾ ਕਿ ਹਰ ਪਾਸੇ ਹੀ ਇਫੈਕਟ ਪੈ ਰਿਹਾ ਹੈ। ਪਰ ਜਦੋਂ ਅਸੀਂ ਕੈਨੇਡਾ ਦੀ ਇਮੀਗ੍ਰੇਸ਼ਨ ਸਿਸਟਮ ਵਾਲੇ ਪਾਸੇ ਧਿਆਨ ਦਿੰਦੇ ਹਾਂ, ਉਸ ਸੰਬੰਧ ਵਿੱਚ ਸਾਨੂੰ ਵਿਸਥਾਰ ਵਿੱਚ ਦੱਸੋ। what is happening, what are the changes that have been brought forward by the government and especially those people who are here or who want to come over here, ਉਹਨਾਂ ਵਾਸਤੇ ਕੀ ਲੇਟੈਸਟ ਸਟੇਟਸ ਹੈਗੇ ਜੀ? Okay, so ਜੋ immigration ਦੇ ਵਿੱਚ ਹੋ ਰਿਹਾ, every day ਕੁਛ ਨਾ ਕੁਛ change ਹੋ ਰਿਹਾ, ਕੁਛ ਨਾ ਕੁਛ ਨਵਾਂ ਹੋ ਰਿਹਾ। I think ਜਦੋਂ ਵੀ ਉਹ ਕੋਈ change implement ਕਰਦੇ ਹੈਗੇ ਆ, ਕੋਈ ਹੋਰ variant ਆਪਣੇ ਕੋਲੇ ਆ ਜਾਂਦਾ। Number one thing ਜੋ ਹੈਗੇ, ਜੋ outside Canada applicants ਹੈਗੇ, ਜਿਹੜੇ especially economic classes ਦੇ ਵਿੱਚ, I think ਕੱਲ Stephen Mearns ਜਿਹੜਾ lawyer ਹੈਗਾ, ਉਹਨੇ tweet ਕੀਤਾ ਸੀਗਾ ਵੀ ਜਿਹੜੀ FSW files ਹੈਗੀਆਂ outside Canada, they're going to take up to 36 months. ਜਿੰਨਾ ਉਹਨਾਂ ਦਾ backlog ਜੋ ਸੁਣਨ ਚ ਆਇਆ ਹੈਗਾ, it's 1.8 million files are in backlog at the moment. That includes temporary resident, permanent residency, economic classes, business class applications. So almost 1.8, 1.9 million files, the backlog. Wow. ਜੋ ਕਹਿ ਰਹੇ ਹੈਗੇ ਵੀ ਸਾਡੇ ਕੋਲੇ files too much ਹੈਗੀਆਂ, ਲੇਕਿਨ ਸਾਡੇ ਕੋਲੇ staff power enough ਨਹੀਂ ਹੈਗੀ. So they're not being able to catch up. ਜੋ ਆਪਾਂ ਇਹ ਵੀ ਦੇਖਿਆ ਹੈਗਾ, ਜਦੋਂ ਵੀ ਆਪਾਂ ਨੂੰ ਥੋੜੇ ਜਿਹੀ lax ਹੋ ਜਾਂਦੇ ਆ, right away ਉਹ ਕੋਈ ਨਾ ਕੋਈ ਨਵਾਂ ਪ੍ਰੋਗਰਾਮ ਕਰ ਦਿੰਦੇ ਆ, ਕੋਈ ਨਾ ਕੋਈ ਵਿਜ਼ਿਟਰ ਦਾ ਪ੍ਰੋਗਰਾਮ ਕਰ ਦਿੰਦੇ, ਜੋ ਉਸ ਪੀਰੀਅਡ ਦੇ ਵਿੱਚ ਸਭ ਆ ਜਾਂਦੇ ਆ। ਐਂਡ ਮਹੀਨੇ ਤੋਂ ਬਾਅਦ, 60 days ਤੋਂ ਬਾਅਦ, 90 ਦਿਨ ਤੋਂ ਬਾਅਦ we see a full stop or we see refusals happening. So ਜਿਹੜੀ ਕੰਸਿਸਟੈਂਸੀ ਹੈਗੀ ਆ, ਉਹ ਕੰਸਿਸਟੈਂਸੀ ਰਹੀ ਨਹੀਂ ਹੈਗੀ ਇਮੀਗ੍ਰੇਸ਼ਨ ਦੇ ਵਿੱਚ। ਜਿਹੜਾ ਹੁਣ 1.8 ਮਿਲੀਅਨ ਦੇ ਕਰੀਬ ਜੇਕਰ ਫਾਈਲਸ ਹੈਗੀਆਂ ਨੇ, ਜਿਹੜਾ ਕਿ ਬੈਕਲੌਗ ਹੋਈ ਜਾ ਰਿਹਾ ਹੈ, ਤਾਂ ਚੱਲ ਕੀ ਰਿਹਾ ਹੈ ਕਿ ਕਿਉਂਕਿ ਜੋ ਸੁਣਨ ਨੂੰ ਮਿਲ ਰਿਹਾ ਜਾਂ ਦੇਖਣ ਨੂੰ ਮਿਲ ਰਿਹਾ, ਉਹਦੇ 'ਚ ਤਾਂ ਅਜੇ ਵੀ ਲੋਕ ਆ ਰਹੇ ਨੇ ਇੱਥੇ। ਸੋ ਕਿਹੜੇ ਲੋਕ ਨੇ? ਸਟੂਡੈਂਟਸ ਵੀ ਇੱਥੇ ਆ ਰਹੇ ਨੇ? ਕੀ ਇਹ ਪੁਰਾਣੇ ਲੋਕ ਨੇ ਜਿਨ੍ਹਾਂ ਨੂੰ ਕਿ ਵੀਜ਼as ਮਿਲੇ ਸੀ ਜਾਂ ਹੁਣ ਮਿਲ ਰਹੇ ਨੇ? ਕੀ ਚੱਲ ਰਿਹਾ ਹੈਗਾ? ਜਿਹੜੇ ਲੋਕ ਆ ਰਹੇ ਆ, ਅਨਫੋਰਚੂਨੇਟਲੀ ਜਿਨ੍ਹਾਂ ਦੀ ਨਵੀਆਂ ਫਾਈਲਾਂ ਲੱਗੀਆਂ ਹੈਗੀਆਂ, ਆਈ ਵੁੱਡ ਸੇ, ਓਕੇ, ਦਿਸ ਇਜ਼ ਮਾਈ ਓਪੀਨੀਅਨ, ਜਿਹੜੀ ਆਪਾਂ ਫਾਈਲਾਂ, ਜਦੋਂ ਕੋਈ ਪ੍ਰੋਗਰਾਮ ਖੁੱਲਦਾ ਹੈਗਾ, ਕੋਈ ਨਾ ਕੋਈ ਪਾਇਲਟ ਆ ਜਾਂਦਾ, ਕੋਈ ਨਾ ਕੋਈ ਉਹ ਕੁਝ ਕਰ ਦਿੰਦੇ ਆ, ਜਿਹੜੀਆਂ ਵੀ ਫਾਈਲਾਂ ਉਸ ਟਾਈਮ ਤੇ ਲੱਗ ਜਾਂਦੀਆਂ, ਉਹਨਾਂ ਦੀ ਅਪਰੂਵਲਸ 1 ਦਿਨ ਦੇ ਵਿੱਚ, 2 ਦਿਨ ਦੇ ਵਿੱਚ, 4 ਦਿਨ ਦੇ ਵਿੱਚ, ਹਫ਼ਤੇ 'ਚ ਹੋ ਜਾਣੀਆਂ। ਜਿਹੜੀਆਂ ਸਾਡੀਆਂ ਫਾਈਲਾਂ 2020, 2021 ਦੀਆਂ ਸਟਕ ਹੈਗੀਆਂ, ਉਹ ਸਟਕ ਹੀ ਹੈਗੀਆਂ, ਉਹਨਾਂ ਤੇ ਪ੍ਰੋਸੈਸਿੰਗ ਨਹੀਂ ਕਰ ਰਹੇ ਹੈਗੇ। ਆਈ ਡੋਂਟ ਅੰਡਰਸਟੈਂਡ ਵਾਈ। ਈਵਨ ਜੇ ਵੈਬ ਫਾਰਮ ਪਾਈ ਹੈ, ਹੁਣ ਮੇਰੇ ਕਲਾਇੰਟਸ ਦਾ ਕਾਫੀ ਫੋਨ ਆ ਰਿਹਾ ਵੀ ਭੈਣ ਜੀ, ਲਾਈਕ ਕੁਝ ਪਤਾ ਕਰੋ, ਸਾਨੂੰ ਕੁਝ ਦੱਸੋ, ਸਾਡੀ ਫਾਈਲ ਦਾ ਐਕਨੋਲੇਜਮੈਂਟ ਨਹੀਂ ਆ ਰਹੀ, ਸਾਡੀ ਫਾਈਲ ਦਾ ਫਾਈਲ ਨੰਬਰ ਨਹੀਂ ਆ ਰਿਹਾ। ਸੋ ਜੇ ਉਹਨਾਂ ਨੂੰ ਪੁੱਛਣ ਨੂੰ ਵੀ ਕਹੋ, ਪਹਿਲਾ ਜੋ 2020 ਦੇ ਵਿੱਚ ਮੈਸੇਜ ਸੀਗੀ, ਉਹ ਆ ਰਹੀ ਸੀ, due to COVID-19 we cannot respond to this. 2021, due to the Afghan situation, we are putting our resources into Afghanistan, we cannot respond to this unless it's urgent query. ਹੁਣ ਜਿਹੜੀ ਮੈਸੇਜ ਆ ਰਹੀ ਹੈਗੀ ਹੈ ਰੀਸੈਂਟਲੀ, ਮਹੀਨੇ ਤੋਂ 2 ਹਫ਼ਤਿਆਂ ਤੋਂ, ਉਹ ਮੈਸੇਜ ਹੈਗੀ ਹੈ due to our current ਜੋ ਵੀ ਸਾਡੇ ਕੋਲੇ queries ਹੈਗੀਆਂ, there's too many and we have limited resources, we're unable to respond. So ਉਹਨਾਂ ਕੋਲੋਂ ਕੋਈ ਸਹੀ ਜਵਾਬ ਨਹੀਂ ਮਿਲ ਰਿਹਾ। ਮੇਰੇ ਕੋਲੇ ਇੱਕ ਫਾਈਲ 2019 ਦੀ ਲੱਗੀ ਹੋਈ, ਆਪਾਂ 2022 ਚ ਆ ਗਏ ਹਾਂ ਜੀ। ਅੱਜ ਉਹਨਾਂ ਦਾ ਹੈਗਾ ਰਿਜ਼ਲਟ ਆਇਆ, 3 ਸਾਲ ਤੋਂ ਬਾਅਦ, 2.5 ਸਾਲ ਤੋਂ ਬਾਅਦ, they're saying you won't return home. ਤੁਸੀਂ ਕਿਸੇ ਨੂੰ 2.5 ਸਾਲ ਲਟਕਾ ਕੇ ਰੱਖਿਆ ਹੈਗਾ, ਕੋਈ ਰਿਸਪੌਂਸ ਨਹੀਂ ਦੇ ਰਹੇ, MPs are involved, everybody's involved, and end ਦੇ ਵਿੱਚ ਜਾ ਕੇ ਕਹਿੰਦੇ 2.5 ਸਾਲ ਤੋਂ ਬਾਅਦ they're not going to return back. Where's the justification? So there is absolutely no justification anymore. Right. So which way is it all leading to then? ਜੇਕਰ ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਇੱਕ ਤਰ੍ਹਾਂ ਦਾ, ਇਹ ਸਿਰਫ ਤੁਹਾਡੇ ਡਿਪਾਰਟਮੈਂਟ 'ਚ ਨਹੀਂ, ਬਾਕੀ ਡਿਪਾਰਟਮੈਂਟਸ ਵਿੱਚ ਇਹੀ ਸੁਣ ਰਹੇ ਹੈਗੇ ਕਿ ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ। ਹੁਣ ਤੁਸੀਂ ਫੋਨ ਕਰੋ, ਪਹਿਲਾਂ ਐਟਲੀਸਟ ਪ੍ਰੋਮਪਟ ਰਿਸਪੌਂਸ ਹੋ ਜਾਂਦਾ ਸੀ, ਈਮੇਲ ਕਰਦੇ ਸੀ, ਰਿਸਪੌਂਸ ਆ ਜਾਂਦਾ ਸੀ, ਪਰ ਹੁਣ ਤਾਂ ਇਟਸ ਜਸਟ ਬੀਨ ਟੇਕਨ ਫॉर ਗ੍ਰਾਂਟਡ। It has all been taken for granted. It's unfortunate. It's just not in immigration. ਹੁਣ ਤੁਸੀਂ ਡਾਕਟਰਸ ਨੂੰ ਵੀ ਦੇਖੋ, ਲਾਈਕ
you can't see them in person. They want a phone appointment. Then they will decide if they want to see you in person. Everybody जो professionals हैगे जो government bodies एक ਤਾਂ ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਇਹ ਕਿੱਧਰ ਨੂੰ ਜਾ ਰਿਹਾ क्योंकि this pandemic or this COVID जो भी है I'm just so tired of it. It's forever changing. Variants ਤਾਂ ਆਈ ਜਾਣਗੇ. All right, restrictions ਆਈ ਜਾਣਗੇ. So consistency ਇਹਨਾਂ ਨੂੰ ਰੱਖਣੀ ਨਹੀਂ ਆ ਰਹੀ and ਜਦੋਂ immigration ਜੇ ਤੁਸੀਂ ਆਪਾਂ ਪਿਛਲੇ 10 ਸਾਲ ਦੇਖੀਏ 20 ਸਾਲ ਦੇਖੀਏ ਜਦੋਂ ਵੀ ਕੋਈ ਨਾ ਕੋਈ ਨਵਾਂ ਪ੍ਰੋਗਰਾਮ ਖੁੱਲਦਾ ਉਹਦੇ ਵਿੱਚ 180 90 95% approval rates ਹੁੰਦੀਆਂ for the first 3 4 5 months and then boom stop. ਜਿਹੜੀਆਂ ਪਿਛਲੀਆਂ ਫਾਈਲਾਂ ਹੈਗੀਆਂ ਉਹ ਠੀਕ ਹੈ ਆਫਿਸਰਸ ਘਰੋਂ ਕੰਮ ਕਰ ਰਹੇ ਨੰਬਰ 1 ਸੋ ਜਿਹੜੇ ਆਪਾਂ ਪੇਪਰ ਐਪਲੀਕੇਸ਼ਨਸ ਭੇਜ ਰਹੇ ਹੈਗੇ ਆ ਉਹ ਜਾ ਰਹੇ ਹੈਗੇ ਮੇਲ ਰੂਮ ਦੇ ਵਿੱਚ ਮੇਲ ਰੂਮ ਇਜ਼ ਸਪੋਜ਼ਡ ਟੂ ਡਿਸਟ੍ਰੀਬਿਊਟ them ਪਰ ਡਿਸਟ੍ਰੀਬਿਊਸ਼ਨ ਕਿੱਥੇ ਕਰਨ ਐਟ ਦੀ ਐਂਡ ਆਫ ਦ ਡੇ ਕਿਉਂਕਿ ਆਫਿਸਰ ਕੋਈ ਕੰਮ ਨਹੀਂ ਕਰ ਰਿਹਾ ਸੋ ਜਿਹੜੀ ਆਪਾਂ ਹੁਣ ਆਨਲਾਈਨ ਫਾਈਲਾਂ ਲਾ ਰਹੇ ਆ ਐਨੀਬਡੀ ਕੈਨ ਐਕਸੈਸ ਦੋਸ ਫਾਈਲਸ ਆਨਲਾਈਨ ਸੋ ਉਹਨਾਂ ਦੀ ਆਨਲਾਈਨ ਫਾਈਲਾਂ ਦੀ ਥੋੜੀ ਬਹੁਤੀ ਲਾਈਕ ਇਟਸ ਫਾਸਟਰ ਦੈਨ ਅ ਪੇਪਰ ਫਾਈਲ पर जब आप एक्सप्रेस एंट्रीज से जाइए आई थिंक लास्ट ईयर आप जे मई जून जुलाई अगस्त देखिए विदिन 1 to 2 months अप्रूवल्स आ रही सी ਹੁਣ ਜਿਨ੍ਹਾਂ ਦੀਆਂ ਫਾਈਲਾਂ ਉਸ ਤੋਂ ਪਹਿਲਾਂ ਦੇ ਲੱਗੀਆਂ they were stopped ਹਜੇ ਤੱਕ ਡਿਸੀਜਨ ਨਹੀਂ ਆਈ ਹੈਗੀ ਹਰਪ੍ਰੀਤ ਜੀ it's been over a year but ਜਿਨ੍ਹਾਂ ਨੇ TR to PR ਲਾਈਆਂ ਜਿਨ੍ਹਾਂ ਨੇ ਫਰਸਟ ਲਾਤੀਆਂ ਹੈਗੀਆਂ ਫਰਸਟ 1 or 2 days ਦੇ ਵਿੱਚ ਉਹਨਾਂ ਦੀ ਫਾਈਨਲਾਈਜੇਸ਼ਨਸ ਹੋ ਗਈਆਂ ਪਰ ਜਿਨ੍ਹਾਂ ਦੀਆਂ ਫਾਈਲਾਂ ਮਈ ਤੋਂ ਬਾਅਦ ਲੱਗੀਆਂ ਹੈਗੀਆਂ ਉਹਦੇ ਵਿੱਚ ਹਜੇ ਐਕਨੋਲੇਜਮੈਂਟ ਵੀ ਨਹੀਂ ਆਈ ਹੈਗੀ So they take on too much burden. एक तो जरा पिछला burden वो handle नहीं हो रहा ਅੱਗੇ ਜਾ ਕੇ ਇਹ ਨਵੇਂ programs ਖੋਲ ਰਹੇ ਆ which is great ਕਿਉਂਕਿ ਜਿਹੜੇ permanent residents ਬਣਨੇ ਹੈਗੇ right now the feasible person is ਜਿਹੜਾ in Canada ਹੈਗਾ ਕਿਉਂਕਿ outside Canada the uncertainty is too much ਠੀਕ ਹੈ so the uncertainty is there so ਜਿਹੜੇ in Canada ਹੈਗੇ which is very good they're looking at programs to make them permanent residents. But the fact of the matter is they open it and ਜਿਹੜੇ lucky first ਵਾਲੇ ਹੁੰਦੇ ਆ ਉਹਨਾਂ ਦਾ ਸਭ ਕੁਝ without any doubt through ਹੋ ਜਾਂਦਾ ਪਰ ਜਿਨ੍ਹਾਂ ਦਾ ਥੋੜਾ ਜਿਹਾ ਲੇਟ ਹੋ ਜਾਂਦਾ ਰਾਈਟ ਬਟ ਜਿਹੜੇ ਲੋਕ ਜਿਹੜਾ ਤੁਸੀਂ ਇਹ ਗੱਲ ਛੇੜੀ ਹੈਗੀ ਹੈ ਕਿ ਜਿਹੜੇ ਇੱਥੇ ਹੈਗੇ ਨੇ ਫੋਰ ਐਗਜ਼ਾਮਪਲ ਜਿਸ ਤਰ੍ਹਾਂ ਸਟੂਡੈਂਟਸ ਆਏ ਸੀ ਜਾਂ ਹੋਰ ਲੋਕ ਆਏ ਇੱਥੇ ਉਹਨਾਂ ਨੂੰ ਸਰਕਾਰ ਨੇ ਕਿਹਾ ਸੀ ਅਸੀਂ ਪਰਮਾਨੈਂਟ ਕਰਾਂ ਕਿ ਉਹਨਾਂ ਵਿੱਚ ਵੀ ਉਹ ਸਾਰੇ ਨਹੀਂ ਹੋ ਰਹੇ ਉਹਦੇ ਵਿੱਚ ਵੀ ਕੋਈ ਕੈਟੇਗਰੀ ਹੈਗੀ ਹੈ ਅਤੇ ਇਹ ਸਭ ਕੁਝ ਕਿਸ ਤਰ੍ਹਾਂ ਚੱਲਦਾ ਹੈ ਇਸ ਬਾਰੇ ਅਸੀਂ ਇੱਕ ਛੋਟੀ ਜਿਹੀ ਬ੍ਰੇਕ ਲੈ ਲਈਏ ਜੀ ਵਾਪਸ ਆਉਂਦੇ ਅਤੇ ਉਸ ਤੋਂ ਬਾਅਦ ਤੁਹਾਡੇ ਤੋਂ ਵਿਸਥਾਰ ਵਿੱਚ ਜਾਣਕਾਰੀ ਲੈਂਦੇ ਹਾਂ ਜੀ ਕੀ ਤੁਸੀਂ ਸਰੀ ਡੈਲਟਾ ਰਿਚਮੰਡ ਐਬਸਫੋਰਡ ਜਾਂ ਵੈਂਕੂਵਰ ਵਿੱਚ ਨਵਾਂ ਘਰ ਬਣਾਉਣ ਬਾਰੇ ਸੋਚ ਰਹੇ ਹੋ ਜਾਂ ਫਿਰ ਪੁਰਾਣੇ ਘਰ ਨੂੰ ਰੈਨੋਵੇਟ ਕਰਨਾ ਚਾਹੁੰਦੇ ਹੋ ਤੁਹਾਨੂੰ ਲੋੜ ਹੈ ਇੱਕ ਤਜਰਬੇਕਾਰ ਬਿਲਡਰ ਇੱਕ ਕ੍ਰੀਏਟਿਵ ਇੰਟੀਰੀਅਰ ਡਿਜ਼ਾਈਨਰ ਦੀ ਜੋ ਤੁਹਾਨੂੰ ਸਹੀ ਤਰ੍ਹਾਂ ਗਾਈਡ ਕਰ ਸਕਣ ਤੇ ਤੁਹਾਡੇ ਸੁਪਨੇ ਦੇ ਘਰ ਨੂੰ ਉਸਾਰ ਸਕਣ ਅੱਜ ਹੀ ਕਾਲ ਕਰੋ ਹਰਪ੍ਰੀਤ ਜਾਂ ਸੰਦੀਪ 6048259295 ਉੱਤੇ ਹਰ ਰੰਗ ਹੈ ਸਾਡੇ ਕੋਲ ਹਰ ਮਾਡਲ ਹਰ ਇੱਕ ਦੀ ਆਪਣੀ ਵੱਖਰੀ ਪਹਿਚਾਣ ਅਸੀਂ ਇੱਕ ਪਰਿਵਾਰ ਹਾਂ ਸਾਡਾ ਕਰਮ ਹੈ ਅੱਗੇ ਵਧਾਉਣਾ ਸਫ਼ਰ ਨੂੰ ਸੌਖਾ ਬਣਾਉਣਾ ਬਸੰਤ ਮੋਟਰਸ ਤੁਹਾਡੇ ਨਾਲ ਤੁਹਾਡੇ करके है जुल्म ढाने का अंदाज भी कितना हंसी हमारी जान पर बनाई है जब जब उसने अंगड़ाई ली कभी खामोश रहते हैं कभी शोर होता है मोहब्बत में शरारत का मजा कुछ और होता है दिल को जज्बात का तोहफा खामोशियों को बात का तोहफा खूबसूरती में जड़ी नजाकत अदाओं की चांद से मुखड़े को चांद सा तोहफा भारत ज्वेलर्स सच्चे प्यार की चमक जैसा फाइल बिजनेस सेंटर सरी ਕੁਦਰਤ ਦੇ ਸੌਮਿਆਂ ਦੀ ਵਰਤੋਂ ਆਯੁਰਵੇਦਾ ਰਾਹੀਂ 5000 ਸਾਲਾਂ ਤੋਂ ਚੱਲਦੀ ਆ ਰਹੀ ਹੈ ਤੇ ਹੁਣ ਕੈਨੇਡਾ ਵਿੱਚ ਹੀ ਬਣਾਏ ਗਏ ਹੈਲਥ ਕੈਨੇਡਾ ਵੱਲੋਂ ਅਪਰੂਵਡ 100% ਸ਼ੁੱਧ ਆਯੁਰਵੈਦਿਕ ਡਾਇਟਰੀ ਸਪਲੀਮੈਂਟਸ ਦਾ ਲਾਭ ਲੈ ਸਕਦੇ ਹੋ ਸਟ੍ਰੈਸ ਐਂਜ਼ਾਈਟੀ ਇਨਸੋਮਨੀਆ ਬਲੱਡ ਸ਼ੂਗਰ ਕਿਡਨੀ ਬਲੈਡਰ ਹਾਜ਼ਮਾ ਆਈਸਾਈਟ ਜਾਂ ਕਿਸੇ ਵੀ ਕਿਸਮ ਦੀ ਬਿਮਾਰੀ ਦਾ ਆਰਗੈਨਿਕ ਇਲਾਜ ਜੋੜਾਂ ਦੀਆਂ ਦਰਦਾਂ ਤੇ ਸਰੀਰਕ ਮਸਾਜ ਲਈ ਕਈ ਕਿਸਮ ਦੇ ਆਯੁਰਵੈਦਿਕ ਤੇਲ ਵੀ ਉਪਲਬਧ ਹਨ ਹੋਲਸੇਲ ਕੀਮਤਾਂ ਲਈ ਕਾਲ 604 628 2003 ਸਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਸਪਾਂਸਰ ਹਨ ਅਗਨੀਹੋਤਰੀ ਇਮੀਗ੍ਰੇਸ਼ਨ ਕੰਸਲਟਿੰਗ ਟੈਂਪਰੇਰੀ ਸਟੇਟਸ PR ਨਵੇਂ ਹੋ ਕੈਨੇਡਾ ਵਿੱਚ ਅੰਤਰਰਾਸ਼ਟਰੀ ਵਿਦਿਆਰਥੀ ਹੋ ਸਿਟੀਜ਼ਨਸ਼ਿਪ ਬਾਰੇ ਜਾਣਕਾਰੀ ਲੈਣੀ ਹੈ ਹਾਇਰ ਕਰਨੇ ਫੋਰਨ ਵਰਕਰਸ ਐਕਸਪ੍ਰੈਸ ਐਂਟਰੀ ਬਾਰੇ ਗੱਲਬਾਤ ਕਰਨੀ ਜਾਂ ਸਪਾਂਸਰ ਕਰਨੇ ਪੇਰੈਂਟਸ ਜਾਂ ਗ੍ਰੈਂਡ ਪੇਰੈਂਟਸ ਤਾਂ ਤੁਹਾਡੀ ਮਦਦ ਕਰ ਸਕਦੇ ਨੇ ਨੀਰਾ ਅਗਨੀਹੋਤਰੀ ਜੋ ਕਿ 2006 ਤੋਂ ਸਰਟੀਫਾਈਡ ਇਮੀਗ੍ਰੇਸ਼ਨ ਕੰਸਲਟੈਂਟ ਵਜੋਂ ਕੰਮ ਕਰ ਰਹੇ ਨੇ ਇਹਨਾਂ ਨਾਲ ਗੱਲਬਾਤ ਕਰਨ ਲਈ ਤੁਸੀਂ ਫੋਨ ਕਰ ਸਕਦੇ ਹੋ 6045972284 ਫॉर ऑनेस्ट एंड रिलायबल इन्फॉर्मेशन यू कैन डिपेंड अपॉन हर ਇਹਨਾਂ ਕੋਲ ਜਿਸ ਤਰ੍ਹਾਂ ਬਹੁਤ ਸਾਰਾ ਤਜਰਬਾ ਹੈ ਉਸ ਦੇ ਨਾਲ ਜਿੱਥੇ ਇਹ ਤੁਹਾਨੂੰ ਗਾਈਡੈਂਸ ਦਿੰਦੇ ਨੇ ਇਹ ਵਿਦਿਆਰਥੀਆਂ ਨੂੰ ਪੜ੍ਹਾਉਂਦੇ ਵੀ ਹੈਗੇ ਨੇ ਇਹਨਾਂ ਕੋਰਸਿਸ ਲਈ ਜੇ ਕਿ ਇਮੀਗ੍ਰੇਸ਼ਨ ਕੰਸਲਟੈਂਟਸ ਜੋ ਬਣਨਾ ਚਾਹੁੰਦੇ ਨੇ
ਇਹਨਾਂ ਦਾ ਐਡਰੈਸ ਹੈ 1278876 A ਐਵਨਿਊ ਸਰੀ। ਸਾਡੇ ਦੂਸਰੇ ਸਹਿਯੋਗੀ ਹਨ AMC ਇੰਸ਼ੋਰੈਂਸ। ਹੋਮ ਆਟੋ ਟਰੈਵਲ ਬਿਜ਼ਨਸ ਲਾਈਫ ਜਾਂ ਰਿਕ੍ਰੀਏਸ਼ਨ ਇੰਸ਼ੋਰੈਂਸ ਲੈਣਾ ਚਾਹੁੰਦੇ ਹੋ ਤਾਂ ਇਹਨਾਂ ਦੀਆਂ 9 ਬ੍ਰਾਂਚਿਸ ਨੇ ਲੋਅਰ ਮੇਨਲੈਂਡ ਵਿੱਚ, ਜੋ ਤੁਹਾਨੂੰ ਹਫਤੇ ਦੇ 7 ਦਿਨ ਸਰਵ ਕਰਦੀਆਂ ਨੇ। ਸਵੇਰੇ 8:30 ਤੋਂ ਲੈ ਕੇ ਰਾਤ ਦੇ 9 ਵਜੇ ਤੱਕ ਇਹਨਾਂ ਨੂੰ ਕਾਲ ਕਰ ਸਕਦੇ ਹੋ 6045076666। ਸੋ ਨੀਰਾ ਅਗਨੀਹੋਤਰੀ ਜੀ ਨਾਲ ਗੱਲਬਾਤ ਦਾ ਸਿਲਸਿਲਾ ਅੱਗੇ ਤੋਰ ਕੇ ਹੋਰ ਜਾਣਕਾਰੀ ਲੈਂਦੇ ਹਾਂ। ਸੋ ਨੀਰਾ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਸ਼ੁਰੂ ਦੇ ਵਿੱਚ ਤਾਂ ਬਹੁਤ ਵੱਡਾ ਲੱਗਦਾ ਹੈ ਜੀ, ਸਿਸਟਮ ਠੀਕ ਚੱਲ ਰਿਹਾ, ਲੇਕਿਨ ਹੌਲੀ ਹੌਲੀ ਉਹ ਇੱਕ ਤਰ੍ਹਾਂ ਦਾ ਜਿਸ ਤਰ੍ਹਾਂ ਫਿਜ਼ ਆਊਟ ਹੋ ਜਾਂਦਾ ਹੈਗਾ। ਸੋ ਜਿਹੜੇ ਲੋਕ ਇੱਥੇ ਹੈਗੇ ਨੇ, ਕੀ ਜਿਸ ਤਰ੍ਹਾਂ ਸਰਕਾਰ ਨੇ ਕਿਹਾ ਸੀ ਸਭ ਨੂੰ ਅਸੀਂ ਪੱਕੇ ਕਰ ਰਹੇ ਹਾਂ, ਕਿ ਉਹ ਨਹੀਂ ਹੋ ਰਿਹਾ? ਇਹਦੇ 'ਚ ਵੀ ਕੋਈ ਇੱਕ ਡਿਫਰੈਂਟ ਸਿਸਟਮ ਅਡਾਪਟ ਕੀਤਾ ਜਾਂਦਾ ਹੈ? ਹਰਪ੍ਰੀਤ ਜੀ, ਸਾਰਿਆਂ ਨੂੰ ਪੱਕਾ ਕਰਨਾ ਇਜ਼ ਇੰਪੋਸੀਬਲ। ਹਰੇਕ ਪ੍ਰੋਗਰਾਮ ਦੀ ਪਾਲਿਸੀਜ਼ ਹੁੰਦੀਆਂ, ਰਿਕੁਆਇਰਮੈਂਟਸ ਹੁੰਦੀਆਂ, ਜੋ ਤੁਹਾਨੂੰ ਯੂ ਹੈਵ ਟੂ ਮੀਟ ਦੋਸ ਪਾਲਿਸੀਜ਼ ਐਂਡ ਰਿਕੁਆਇਰਮੈਂਟਸ। ਜੋ ਕਹਿ ਰਹੇ ਹੈਗੇ ਸੋ TR to PR ਦੇ ਫਾਈਲਾਂ ਲੱਗ ਗਈਆਂ। ਜੇ ਤੁਹਾਡੇ ਕੋਲ ਸਾਰਾ ਕੁਝ ਕੰਪਲੀਟ ਸੀਗਾ, ਐਲੀਜੀਬਿਲਿਟੀ ਸੀਗੀ, ਸਭ ਕੁਝ ਹੈ, ਤੁਹਾਨੂੰ ਪੱਕੇ ਹੋਣਾ ਚਾਹੀਦਾ। ਆਲਰਾਈਟ, ਸੋ ਜਿਹੜੀ ਉਹਨਾਂ ਨੇ ਉਹ ਫਾਈਲਾਂ ਕਰਤੀ, ਉਹ ਪ੍ਰੋਗਰਾਮ ਬੰਦ ਹੋ ਗਿਆ। ਦਸੰਬਰ ਦੇ ਵਿੱਚ ਇਹਨਾਂ ਨੇ ਇਹ ਵੀ ਅਨਾਉਂਸ ਕੀਤਾ ਹੈਗਾ ਵੀ ਜਿਹੜੀਆਂ ਸਾਡੇ ਪ੍ਰੋਗਰਾਮਸ ਆ, ਉਹ ਜਿਹੜੇ ਇਨ ਕੈਨੇਡਾ ਹੈਗੇ, ਐਕਸਪ੍ਰੈਸ ਐਂਟਰੀ ਹੋ ਗਏ, ਨਵੇਂ ਪ੍ਰੋਗਰਾਮਸ ਅਸੀਂ ਜ਼ਰੂਰ ਕੱਢਾਂਗੇ। ਆਲਰਾਈਟ, ਦੇ ਆਰ ਟੇਕਿੰਗ ਇਨਟੂ ਕੰਸੀਡਰੇਸ਼ਨ ਵੀ ਸਾਰਿਆਂ ਕੋਲ, ਸਪੈਸ਼ਲੀ ਜਿਹੜੇ ਆਪਣੇ ਲੋ ਸਕਿਲਡ ਵਰਕਰਸ ਹੈਗੇ ਆ, ਇੰਗਲਿਸ਼ ਟੈਸਟ ਨਹੀਂ ਦੇ ਹੁੰਦਾ, ਦੇ ਕੈਨ ਨਾਟ ਗਿਵ ਇਟ। ਆਲਰਾਈਟ, ਸੋ ਦੈਟ ਇਜ਼ ਵਨ ਆਫ ਦ ਬਿਗੇਸਟ। ਜਿਹੜੇ ਸਟੂਡੈਂਟਸ ਹੈਗੇ ਉਹਨਾਂ ਨੂੰ ਇੰਗਲਿਸ਼ ਟੈਸਟ ਦੇਣ ਦੀ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ, ਸਿੰਪਲ। They should be able to write an English exam because they're coming here as international students. But ਜਿਹੜੇ ਆਪਣੇ farm workers ਹੋ ਗਏ, warehouse workers ਹੋ ਗਏ, etc., ਉਹਨਾਂ ਲਈ ਥੋੜਾ ਜਿਹਾ ਮੁਸ਼ਕਿਲ ਹੈਗਾ, ਜੋ ਉਹਨਾਂ ਕੋਲ ਕੋਈ pathway ਨਹੀਂ ਹੈਗਾ। So I'm very hopeful in the next month or 2 months, ਜਿਹੜੀ announcement December 'ਚ ਕੀਤੀ ਹੈ, ਜਿਹੜੇ in Canada ਹੈਗੇ, ਕਿਉਂਕਿ ਉਹਨਾਂ ਨੂੰ ਆਪਣੇ immigration numbers ਜਿਹੜਾ 411,000 ਇਹਨਾਂ ਨੇ ਜਿਹੜੇ ਕੇਸ ਸੀਗੇ ਵੀ ਸਾਡਾ ਆਪਾਂ ਨੇ ਇਮੀਗ੍ਰੈਂਟਸ ਲੈ ਕੇ ਆਉਂਦੇ ਆ, ਐਟ ਦ ਮੋਮੈਂਟ ਟਾਈਮ ਬਾਹਰੋਂ ਤਾਂ ਨਹੀਂ ਆ ਰਿਹਾ ਹੈਗਾ ਕੋਈ, ਸਿੰਪਲ। ਸੋ ਉਹਨਾਂ ਨੂੰ ਇਨ ਕੈਨੇਡਾ ਹੀ ਦੇਖਣਾ ਪੈਣਾ, who, what, where, when and how. ਸੋ ਇਹਦੇ ਨਵੇਂ ਪ੍ਰੋਗਰਾਮਸ ਨਿਕਲਣਗੇ। ਆਈ ਐਮ ਹੋਪਿੰਗ ਜਿਹੜਾ ਜਿਵੇਂ ਇਹਨਾਂ ਨੇ ਐਕਸਪ੍ਰੈਸ ਐਂਟਰੀ ਥੋੜੀ ਜਿਹੀ ਈਜ਼ੀ ਕਰਤੀ ਸੀਗੀ, ਇਹਨਾਂ ਨੇ TR to PR ਪ੍ਰੋਗਰਾਮਸ ਕੱਢੇ ਹੈਗੇ ਆ, that they're working on programs for the people that are already inside Canada. Eligibility ਜੇ ਤੁਹਾਡੀ ਹੈਗੀ ਹੈ, you'll be able to apply. ਰਾਈਟ। ਅੱਛਾ, ਕੁਝ ਪਿਛਲੇ ਸਮੇਂ ਦੇ ਦੌਰਾਨ ਅਸੀਂ ਦੇਖਿਆ ਨੈਨੀਜ਼ ਵੱਲੋਂ ਪ੍ਰੋਟੈਸਟ ਕੀਤੇ ਜਾ ਰਹੇ ਨੇ, ਉਹਨਾਂ ਦਾ ਵੀ ਕੋਈ ਇਸ਼ੂ ਬਣਿਆ ਹੋਇਆ, ਵਾਟ ਇਜ਼ ਦੈਟ? ਸੋ ਨੈਨੀਜ਼ ਦਾ ਜੋ ਪੱਲਾ ਸੀ, ਹਰਪ੍ਰੀਤ ਜੀ, ਤੁਸੀਂ ਐਕਸਪੀਰੀਅੰਸ ਕਰਕੇ ਆਪਣਾ ਕੰਪਲੀਟ, ਤੁਹਾਡੇ ਕੋਲ ਗ੍ਰੇਡ 12 ਹੋਵੇ ਐਂਡ ਤੁਹਾਡੀ ਜਿਹੜੀ ਆਈਲੈਟਸ ਹੋਵੇ, CLB ਪ੍ਰੋਪਰ ਹੋਵੇ, ਯੂ ਕੈਨ ਅਪਲਾਈ ਫॉर PR ਆਫਟਰ 2 years. ਹੁਣ ਇਹਨਾਂ ਨੇ ਜੋ ਕੀਤਾ ਹੈਗਾ ਪਾਇਲਟ ਪ੍ਰੋਗਰਾਮ, nanny has to have a 1-year postgraduate degree, diploma or certificate minimum, equivalent to a Canadian 1-year certificate, diploma or degree. ਜਿਹੜੀ nannies ਕਾਫੀ ਆਈਆਂ ਹੋਈਆਂ ਔਰ ਜੋ ਆ ਰਹੀਆਂ ਹੈਗੀਆਂ, ਉਹਨਾਂ ਕੋਲੇ grade 12 ਤਾਂ ਹੋਗਾ ਜ਼ਰੂਰ, but they don't have a college or a university credential. ਜੇ ਤੁਹਾਡੇ ਕੋਲੇ college university credential ਨਹੀਂ ਹੈਗਾ, ਤੁਹਾਡੀ PR ਨਹੀਂ ਹੋ ਸਕਦੀ। ਨੰਬਰ 1 ਜਿਹੜਾ ਇਹਨਾਂ ਨੇ ਇਹ ਹੁਣ ਪ੍ਰੋਗਰਾਮ ਕੱਢਿਆ ਹੈਗਾ, it's no longer ਜੇ ਤੁਸੀਂ outside Canada ਹੈਗੇ ਆ ਜਾਂ you're a visitor inside Canada, ਉਹ ਜਿਹੜਾ employer ਹੈਗਾ ਤੁਹਾਡੇ ਲਈ LMI ਨਹੀਂ ਲਾ ਸਕਦਾ। ਠੀਕ ਹੈ, application ਜੋ ਜਾਂਦੀ ਹੈਗੀ ਆ, and application is capped, okay, ਉਹਨਾਂ ਦੇ number of applications 2750 ਜੋ ਵੀ ਰੱਖੀਆਂ ਹੋਈਆਂ ਹੈਗੀਆਂ, ਜਦੋਂ ਉਹ full ਹੋ ਗਿਆ, ਪ੍ਰੋਗਰਾਮ ਬੰਦ ਹੋ ਗਿਆ। But the application goes, number 1 ਤੁਹਾਡਾ ਜਾਂਦਾ ਹੈਗਾ job offer from the employer. Number 2, ਤੁਹਾਡੀ open work permit applications for you, your spouse, visitors for children, or study permits for children, whatever they're eligible for. And number 3, ਤੁਹਾਡੀ PR ਦੀ file ਜਾਂਦੀ ਹੈ। ਉਹਨੂੰ ਵੀ ਖੁੱਲੇ ਨੂੰ 2018 ਜੂਨ ਵਿੱਚ, I think ਇਹ ਪ੍ਰੋਗਰਾਮ ਖੁੱਲਾ ਹੈਗਾ, ਜੋ ਹਜੇ ਤੱਕ ਕੋਈ ਫਾਈਨਲਾਈਜ਼ੇਸ਼ਨ ਫਾਈਲ ਹੋਈ ਨਹੀਂ ਹੈਗੀ, still in process. ਪਰ ਉਹਨਾਂ ਨੇ ਕੀ ਕਿਹਾ ਹੈਗਾ ਵੀ ਤੁਸੀਂ ਆਪਣੀ ਫਾਈਲਸ ਲਾਓ, in the meantime ਤੁਹਾਡੀ PR ਜਿਹੜੇ ਤੁਸੀਂ 2 years ਕੰਪਲੀਟ ਕਰਨੇ, ਤੁਹਾਡੀ PR ਹੋਲਡ ਤੇ ਹੋਏਗੀ, ਅਸੀਂ ਤੁਹਾਨੂੰ ਓਪਨ ਵਰਕ ਪਰਮਿਟ ਦੇਵਾਂਗੇ, ਜਿਹਦੇ ਵਿੱਚ ਤੁਸੀਂ ਕੇਅਰ ਗਿਵਰ ਦਾ ਕੰਮ ਕਰਨਾ ਹੈਗਾ, ਪਰ ਅਸੀਂ ਤੁਹਾਨੂੰ ਕਿਸੇ employer ਨੂੰ ਬਾਉਂਡ ਨਹੀਂ ਕਰਨਾ, ਕਿਉਂਕਿ ਐਕਸਪਲੋਇਟੇਸ਼ਨ ਬਹੁਤ ਜ਼ਿਆਦਾ ਹੋ ਰਹੀ ਸੀ। So you have the right of mobility within the caregivers, right? ਤੁਸੀਂ ਇੱਕ employer ਤੋਂ ਦੂਜੇ ਤੱਕ ਜਾ ਸਕਦੇ ਹੋ। ਪਰ ਉਹਦਾ ਗੱਲ ਹੈਗਾ ਹੁਣ LMI work permit ਸਿੱਧਾ ਨਹੀਂ ਹੈਗਾ, education change ਹੋ ਗਿਆ ਹੈਗਾ। IELTS, of course, is necessary if you're coming to Canada to work as a caregiver. Basic English knowledge ਤਾਂ ਹੋਣੀ ਚਾਹੀਦੀ ਹੈ। Okay. So a lot of these caregivers don't meet that educational requirement of the 1-year postgraduate credential. Yes.
ਕਮਿੰਗ ਟੂ ਦ ਇੰਟਰਨੈਸ਼ਨਲ ਸਟੂਡੈਂਟਸ ਨਾਓ, ਉਹ ਅਸੀਂ ਦੇਖ ਰਹੇ ਸਟੂਡੈਂਟਸ ਤਾਂ ਅਜੇ ਵੀ ਆ ਰਹੇ ਨੇ, ਸੋ ਉਹ ਫਿਰ ਕਿਹੜਾ ਬੈਕਲੌਗ ਹੈਗਾ ਸੀ? ਕੀ ਉਹਨਾਂ ਕੋਲ ਪਹਿਲਾਂ ਹੀ ਵੀਜ਼ੇ ਸੀ ਜਾਂ ਹੁਣ ਉਹਨਾਂ ਨੇ ਅਪਲਾਈ ਕੀਤੇ ਤੇ ਹੁਣ ਉਹਨਾਂ ਨੂੰ ਮਿਲੇ? Oh, I think both are coming. ਉਹਦੇ ਵਿੱਚ Okay. ਵੀਜ਼as ਵੀ ਇਸ਼ੂ ਹੋ ਰਹੇ ਹਰਪ੍ਰੀਤ ਜੀ, ਵੀਜ਼as ਰਿਫਿਊਜ਼ ਵੀ ਕਾਫੀ ਕਰ ਰਹੇ ਹੈਗੇ ਆ। I think ਜੋ ਮੈਂ ਰੀਸੈਂਟਲੀ ਦੇਖਿਆ ਹੈਗਾ, ਫਾਈਲ ਆਟੋਆ ਤੋਂ ਅੱਗੇ ਨਹੀਂ ਜਾ ਰਹੀ। Alright, so if you're qualified, students ਨੂੰ ਤਾਂ ਉਹਨਾਂ ਨੂੰ ਲੈ ਕੇ ਆਉਣਾ ਪੈਣਾ because they're a big part of our economic growth. ਜੀ। ਪਰ ਇਹ ਨਹੀਂ ਹੈਗਾ ਵੀ readily ਸਾਰੇ visas issue ਹੋ ਰਹੇ ਆ। There's quite a bit of refusal in that as well. ਜਿਨ੍ਹਾਂ ਦੇ ਪੱਲਾ apply ਕੀਤੇ, and this is my opinion as well, ਕਾਫੀਆਂ ਦੇ stuck ਹੋਏ ਹੈਗੇ ਆ। ਸਾਡਾ ਇੱਕ approve ਹੋਇਆ, I would say we applied last year in March. Was it in 2021 or even 2020 that just got approved? So delay is 100% there. Immigration to delay is extreme. Not even a little bit. But namia file again, I say ਜਦੋਂ ਨਵੀਂ file ਲੱਗਦੀ ਹੈ, ਨਵੇਂ portals ਇਹਨਾਂ ਨੇ ਸਾਰੇ ਖੋਲੇ ਹੋਏ ਆ। They've opened up so many new portals. ਜਿਹੜੇ ਉੱਥੇ file upload ਹੁੰਦੀ ਹੈ, they're being processed a lot faster. Right. ਅੱਛਾ ਨੀਰਾ ਜੀ, ਜਦੋਂ ਇਹ ਸਾਰੇ ਡਿਲੇਜ਼ ਹੋ ਰਹੇ ਨੇ ਤੇ ਜ਼ਰੂਰਤ ਹੈ ਇਸ ਮੁਲਕ ਨੂੰ, ਆਲਰੇਡੀ ਸ਼ਾਰਟੇਜ ਹੈਗੀ, ਅਸੀਂ ਦੇਖਦੇ ਹਾਂ ਇੱਥੇ ਲੇਬਰ ਸ਼ਾਰਟੇਜ ਹਰ ਇੱਕ ਫੀਲਡ ਦੇ ਵਿੱਚ ਨਜ਼ਰ ਆ ਰਹੀ ਹੈਗੀ ਹੈ ਤੇ ਲਿਆਣੇ ਤੇ ਪੈਣੇ ਨੇ ਬੰਦੇ ਇੱਥੇ। ਲੇਕਿਨ ਜਿਹੜਾ ਤੁਹਾਡੇ ਇੱਕ ਰੈਗੂਲੇਟਰੀ ਬੋਰਡ ਤੁਸੀਂ ਚੇਂਜ ਹੋਇਆ ਸੀ, ਉਹ ਵੀ ਬਣਿਆ ਸੀ ਪਹਿਲਾਂ, ਕਿ ਉਸ ਵੱਲੋਂ ਨਹੀਂ ਕੋਈ ਸਰਕਾਰ ਦੇ ਉੱਤੇ ਦਬਾਅ ਪਾਇਆ ਜਾ ਰਿਹਾ ਕਿ ਬਈ ਬੀ ਫਾਸਟ, ਬ੍ਰਿੰਗ ਇਨ ਮੋਰ ਸਟਾਫ ਟੂ ਪ੍ਰੋਸੈਸ ਦ ਫਾਈਲ ਸੋ ਦੈਟ ਇੰਨਾ ਡਿਲੇ 1.8 ਮਿਲੀਅਨ ਫਾਈਲਸ ਨੂੰ ਟੈਕਲ ਕਰਨਾ, ਇਟਸ ਨਾਟ ਅ ਸਿੰਪਲ ਥਿੰਗ? It's not. So ਜਿਹੜੀ regulatory body ਹੁੰਦੀ ਹੈ, Harpreet ji, that is to regulate consultants and to keep the public safe. One of the first and foremost priority is to make sure that the public is safe and consultants are following the rules. Advocacy ਜ਼ਰੂਰ ਕਰ ਸਕਦੇ ਹੈਗੇ, especially KPIC does a lot of advocacy and we bring forward points. ਕਾਫੀ ਇੱਥੇ organizations ਹੈਗੀਆਂ ਜੋ they write letters to their local MPs, they write it. So ਉਹਨਾਂ ਦੇ views ਹਾਂ ਜ਼ਰੂਰ ਦੇਖੀ ਜਾਂਦੇ ਹੈਗੇ, ਲੇਕਿਨ I don't think the body, the college has any, they can put it forward, but I don't think they can pull it because we're here to regulate the consultants and agents, right? ਜੀ ਬਿਲਕੁਲ, ਇਹ ਜਿਹੜੀ ਤੁਸੀਂ ਗੱਲ ਕਹੀ ਕਿ ਤੁਸੀਂ ਇਹ ਜਿਹੜਾ ਐਸਪੈਕਟ ਟੱਚ ਕੀਤਾ, ਇਸ ਨੂੰ ਅਸੀਂ ਇਸ ਬਾਰੇ ਬਹੁਤ ਵਾਰੀ ਪਹਿਲਾਂ ਵੀ ਗੱਲ ਕਰ ਚੁੱਕੇ ਹੈਗੇ ਕਿ ਜੋ ਸਿਸਟਮ ਦੇ ਵਿੱਚ ਖਰਾਬੀ ਜਿਹੜੀ ਤੁਹਾਡੀ ਆਪਣੀ ਫਰਟਰਨਿਟੀ 'ਚ ਹੈਗੀ ਹੈ, ਉਸ ਉੱਤੇ ਰੈਗੂਲੇਟ ਕਰਨ ਲਈ ਕੁਝ ਨਾ ਕੁਝ ਕੀਤਾ ਜਾਏ। ਪਰ ਜਿੱਥੇ ਸਰਕਾਰ ਦੀ ਗੱਲ ਆਉਂਦੀ, ਕਿਹਾ ਜਾ ਸਕਦਾ, ਪਰ ਸਰਕਾਰ ਉਸ ਨੂੰ ਅੱਗੇ ਇੰਪਲੀਮੈਂਟ ਕਰਦੀ ਕਿ ਨਹੀਂ ਕਰਦੀ, ਇਹ ਤਾਂ ਸਰਕਾਰ 'ਤੇ ਹੀ ਡਿਪੈਂਡ ਕਰਦਾ ਹੈ। ਲੈਟਸ ਗੋ ਫॉर ਅ ਬ੍ਰੇਕ, ਐਂਡ ਇਨ ਦ ਲਾਸਟ ਸੈਗਮੈਂਟ ਵੀ ਵੁੱਡ ਲਾਈਕ ਸਮ ਸੁਜੈਸ਼ਨਸ ਫਰੋਮ ਯੂ ਵਿਚ ਵੀ ਕੈਨ ਪਾਸ ਔਨ ਟੂ ਦ ਗਵਰਨਮੈਂਟ ਕਿ ਵਾਟ ਡੂ ਯੂ ਫੀਲ, ਤੁਹਾਨੂੰ ਲੰਬਾ ਤਜਰਬਾ ਹੈਗਾ ਇਸ ਫੀਲਡ ਦੇ ਵਿੱਚ, ਇਸ ਸਿਸਟਮ ਨੂੰ ਰੈਗੂਲੇਟ ਕਰਨ ਲਈ, ਬੈਟਰ ਕਰਨ ਲਈ, ਤਾਂ ਕਿ ਆਮ ਬੰਦੇ ਨੂੰ ਤਕਲੀਫ ਨਾ ਉਠਾਉਣੀ ਪਏ ਜਿਹੜੀ ਕਿ ਇਸ ਸਮੇਂ ਉਹਨਾਂ ਨੂੰ ਫੇਸ ਕਰਨੀ ਪੈ ਰਹੀ ਹੈ, ਭਾਵੇਂ ਉਹ ਵਿਜ਼ਟਰ ਵੀਜ਼ੇ ਦੀ ਗੱਲ ਕਰੀਏ ਜਾਂ ਇੰਟਰਨੈਸ਼ਨਲ ਸਟੂਡੈਂਟ ਦੀ ਗੱਲ ਕਰੀਏ, ਜਾਂ ਕੋਈ ਇੱਥੇ PR 'ਤੇ ਆਉਣਾ ਚਾਹੁੰਦਾ ਹੈ ਜਾਂ ਵਰਕ ਪਰਮਿਟ 'ਤੇ ਆਉਣਾ ਚਾਹੁੰਦਾ ਹੈ। So what kind of reforms would you as an immigration consultant like to see in the system? We'll talk about this after the short break. ਘਰ ਇੱਕ ਐਸੀ ਥਾਂ ਹੁੰਦੀ ਹੈ ਜਿੱਥੇ ਹਰ ਕੋਈ ਆਪਣੀ ਨਿੱਜੀ ਜ਼ਿੰਦਗੀ ਦੇ ਸੁਨਹਿਰੀ ਪਲ ਯਾਦ ਰੱਖਦਾ ਹੈ। ਉਹ ਜਗ੍ਹਾ ਜਿੱਥੇ ਉਹ ਰਹਿੰਦਾ ਹੈ ਤੇ ਪਿਆਰ ਭਰਿਆ ਜੀਵਨ ਬਤੀਤ ਕਰਦਾ ਹੈ। ਇਹ ਗੱਲਾਂ ਤਾਂ ਹੀ ਪੂਰੀਆਂ ਹੁੰਦੀਆਂ ਨੇ ਜਦ ਕਿਸੇ ਜਗ੍ਹਾ ਨੂੰ ਸਜੇ ਹੋਏ ਘਰ 'ਚ ਬਦਲਿਆ ਜਾਵੇ। ਨਵੇਂ ਘਰਾਂ ਨੂੰ ਫਰੇਮਿੰਗ ਤੋਂ ਲੈ ਕੇ ਫਿਨਿਸ਼ਿੰਗ ਤੱਕ, ਡ੍ਰੇਪਰੀ, ਪੇਂਟਿੰਗਸ ਤੋਂ ਲੈ ਕੇ ਡੈਕੋਰੇਸ਼ਨ ਅਸੈਸਰੀਜ਼ ਤੱਕ, ਤੁਸੀਂ SK ਹੋਮ ਡਿਜ਼ਾਈਨਸ ਦੀਆਂ ਪ੍ਰੋਫੈਸ਼ਨਲ ਸਰਵਿਸਿਜ਼ ਲੈ ਕੇ ਆਪਣੇ ਸੁਪਨਿਆਂ ਦੇ ਘਰ ਨੂੰ ਹਕੀਕਤ 'ਚ ਬਦਲ ਸਕਦੇ ਹੋ। ਕੰਟੈਕਟ ਕਰੋ ਸੰਦੀਪ ਕੌਰ 6048259295। ਜੇ ਕਿਸੇ ਬਿਜ਼ਨਸਮੈਨ ਨੂੰ ਕੋਈ ਪਿਆਰ ਕਰਦਾ ਹੈ ਤਾਂ ਕੀ ਵਜ੍ਹਾ ਹੋ ਸਕਦੀ ਹੈ? ਸੁਖੀ ਬਾਟ ਮੋਟਰਸ ਦੇ ਓਨਰ ਸੁਖੀ ਬਾਟ ਨੂੰ ਵੇਖ ਕੇ ਇਹ ਗੱਲ ਸਮਝ ਆ ਜਾਂਦੀ ਹੈ। ਇੰਟੈਲੀਜੈਂਸ ਦਾ ਉਦਾਹਰਨ ਇਹ ਹੈ ਕਿ ਕਾਰ ਸੈਗਮੈਂਟ ਤੋਂ ਵੱਖ ਸੁਖੀ ਬਾਟ ਮੋਟਰਸ ਲੈ ਕੇ ਆਏ ਨੇ ਸਰੀ ਦਾ ਪਹਿਲਾ ਟਰੱਕ ਸੈਂਟਰ, ਜਿੱਥੇ ਤੁਹਾਡੇ ਲੋੜ ਦੇ ਹਿਸਾਬ ਨਾਲ ਤੁਹਾਨੂੰ ਲੋੜੀਂਦੇ ਟਰੱਕਸ ਬਾਰੇ ਗਾਈਡੈਂਸ ਦਿੱਤੀ ਜਾਂਦੀ ਹੈ। ਸਪੇਸ, ਮੋਡੀਫਿਕੇਸ਼ਨ ਤੇ ਫਿਊਲ ਐਫੀਸ਼ੀਐਂਸੀ ਸਭ ਨੂੰ ਧਿਆਨ ਵਿੱਚ ਰੱਖਿਆ ਜਾਂਦਾ ਹੈ। ਸੁਖੀ ਬਾਟ ਟਰੱਕ ਸੈਂਟਰ ਇਹਨਾਂ ਟਰੱਕਾਂ ਨਾਲ ਹੀ ਹੈ ਟੌਰ। ਵੈਨਕਾਸਾ ਟਾਈਲ ਅਤੇ ਸਟੋਨ ਸ਼ੋਰੂਮ ਇੱਕ ਐਸੀ ਥਾਂ ਹੈ ਜਿੱਥੇ ਤੁਹਾਨੂੰ ਹੋਲਸੇਲ ਕੀਮਤਾਂ ਤੇ ਹਰ ਕਿਸਮ ਦੀਆਂ ਟਾਈਲਸ, ਸਟੋਨ, ਮਾਰਬਲ, ਬੈਕਸਪਲੈਸ਼, ਮੋਜ਼ੇਕ ਆਦਿ ਵਾਜਬ ਕੀਮਤਾਂ ਤੇ ਮਿਲ ਸਕਦਾ ਹੈ। ਇਟਾਲੀਅਨ, ਸਪੈਨਿਸ਼, ਚਾਈਨੀਜ਼, ਪੋਰਸਲਨ ਜਾਂ ਸਿਰੈਮਿਕ ਟਾਈਲਸ ਜਾਂ ਮਾਰਬਲ ਸਪੈਸ਼ਲ ਆਰਡਰ ਤੇ ਜਾਂ ਕਲੀਅਰੈਂਸ ਤੇ ਲੈ ਸਕਦੇ ਹੋ। ਮਾਲਕ ਡਾਇਰੈਕਟ ਟਾਈਲਸ ਇੰਪੋਰਟ ਕਰਦੇ ਹਨ, ਜਿਸ ਕਰਕੇ ਵਧੀਆ ਕੁਆਲਿਟੀ ਦਾ ਸਮਾਨ ਤੁਸੀਂ ਆਪਣੇ ਘਰ ਦਾ ਸ਼ਿੰਗਾਰ ਬਣਾ ਸਕਦੇ ਹੋ। ਅੱਜ ਹੀ ਵਿਜ਼ਿਟ ਕਰੋ 13042 84 ਐਵਨਿਊ ਸਰੀ। ਪੰਜਾਬੀ ਹਿੰਦੀ ਵਿੱਚ ਗੱਲ ਕਰਨ ਲਈ ਕਾਲ ਕਰੋ 604 330 7363 604 330 7363।
ਅੱਜ ਦਾ ਇਹ ਪ੍ਰੋਗਰਾਮ ਤੁਹਾਡੇ ਤੱਕ ਪਹੁੰਚਾਇਆ ਜਾ ਰਿਹਾ ਹੈ ਡੇ ਟੂ ਡੇ ਹੋਲਸੇਲ ਕੈਸ਼ ਐਂਡ ਕੈਰੀ ਵੱਲੋਂ। ਬ੍ਰਿਟਿਸ਼ ਕੋਲੰਬੀਆ ਦਾ ਸਭ ਤੋਂ ਵੱਡਾ ਸਾਊਥ ਏਸ਼ੀਅਨ ਗਰੋਸਰੀ ਸਟੋਰ ਹੈ, ਜਿੱਥੇ ਤੁਸੀਂ ਗਰੋਸਰੀਜ਼, ਪਾਰਟੀ ਵੇਅਰ, ਕਿਚਨ ਵੇਅਰ, ਹੋਮ ਵੇਅਰ ਤੇ ਪੂਜਾ ਦਾ ਸਮਾਨ ਹੋਲਸੇਲ ਕੀਮਤਾਂ ਤੇ ਲੈ ਸਕਦੇ ਹੋ। More than 5,000 products are displayed on the shelves. Best prices, unique grocery buying experience ਅਤੇ ਨਾਲ ਹਾਈ ਕੁਆਲਿਟੀ ਪ੍ਰੋਡਕਟਸ ਲਈ ਪਹੁੰਚੋ 7843 128 ਸਟਰੀਟ ਸਰੀ। ਫੋਨ ਨੰਬਰ ਹੈ 604 503 8787। ਇਹਨਾਂ ਨੇ ਵੈਂਕੂਵਰ ਵਿੱਚ ਫਰੇਜ਼ਰ ਦੇ ਉੱਤੇ ਵੀ ਆਪਣੀ ਨਵੀਂ ਬ੍ਰਾਂਚ ਖੋਲ੍ਹ ਦਿੱਤੀ ਹੈ। ਸਾਡੇ ਅਗਲੇ ਸਹਿਯੋਗੀ ਹਨ ਬੈਸਟ ਹੋਮ ਕਿਚਨ ਕੈਬਨਿਟਸ। ਘਰ ਦੀ ਸ਼ਾਨ ਹੁੰਦੀ ਹੈ ਕਿਚਨ ਤੇ ਇਸ ਨੂੰ ਸੋਹਣਾ ਬਣਾਉਣ ਵਿੱਚ ਬੈਸਟ ਹੋਮ ਕਿਚਨ ਕੈਬਨਿਟਸ ਲੋਅਰ ਮੇਨਲੈਂਡ ਵਿੱਚ ਇੱਕ ਜਾਣੀ ਪਛਾਣੀ ਕੰਪਨੀ ਹਨ। ਕਸਟਮ ਹਾਈ ਐਂਡ ਘਰਾਂ ਤੋਂ ਲੈ ਕੇ ਮਲਟੀ ਯੂਨਿਟ ਪ੍ਰੋਜੈਕਟਸ ਕਰਦੇ ਨੇ। ਹਰ ਤਰ੍ਹਾਂ ਦਾ ਸਪੈਸ਼ਲ ਕੈਬਨਿਟ ਦਾ ਕੰਮ ਕਰਾਉਣ ਲਈ ਬੈਸਟ ਹੋਮ ਕਿਚਨ ਕੈਬਨਿਟਸ ਨੂੰ ਯਾਦ ਰੱਖੋ। ਕਾਲ ਕਰੋ ਸੁਰਜੀਤ ਢੇਸੀ 604 591 8171। ਸੋ ਮੁੜ ਤੋਂ ਅਸੀਂ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ ਨੀਰਾ ਅਗਨੀਹੋਤਰੀ ਜੀ ਨਾਲ। ਸੋ ਨੀਰਾ ਜੀ, ਜੋ ਹਾਲਾਤ ਬਣੇ ਪਏ ਨੇ ਸਿਸਟਮ ਦੇ ਵਿੱਚ, ਬੈਕਲੌਗਸ ਹੋਰ ਵਧਣਗੇ ਕਿਉਂਕਿ ਜਿਸ ਤਰ੍ਹਾਂ ਤੁਸੀਂ ਸ਼ੁਰੂਆਤ 'ਚ ਹੀ ਗੱਲ ਕੀਤੀ ਸੀ ਕਿ ਅਜੇ ਕੋਵਿਡ ਪਤਾ ਨਹੀਂ ਕਿੱਥੇ ਜਾ ਰਿਹਾ ਹੈ, ਕੋਈ ਨਾ ਕੋਈ ਨਵੀਂ ਵੇਵ ਆਏਗੀ, ਪਰ ਉਸਦਾ ਇਹ ਮਤਲਬ ਨਹੀਂ ਕਿ ਸਿਸਟਮ ਦੇ ਵਿੱਚ ਸਰਕਾਰ ਹੀ ਫੇਲ ਹੋ ਜਾਏ ਲੋਕਾਂ ਨੂੰ ਸਹੂਲਤਾਂ ਦੇਣ ਲਈ, ਜਿਸ ਕਰਕੇ ਸਰਕਾਰ ਬਣਦੀ ਹੈਗੀ ਹੈ। ਸੋ ਫਰੋਮ ਯੋਰ ਇੰਡੀਵਿਜੂਅਲ ਐਜ਼ ਵੈਲ ਐਜ਼ ਤੁਸੀਂ ਐਸੋਸੀਏਸ਼ਨਸ ਨਾਲ ਵੀ ਜੁੜੇ ਹੋਏ ਹੋ, ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ ਕਿ ਕਿਸ ਤਰੀਕੇ ਨਾਲ ਰਿਫਾਰਮ ਲਿਆਂਦੇ ਜਾਣ ਜਿਹਦੇ ਨਾਲ ਕਿ ਬੈਟਰਮੈਂਟ ਹੋ ਸਕੇ? I think Harpreet ji, consistency, fairness is very important. ਹੁਣ ਜਿਨ੍ਹਾਂ ਨੇ ਪਹਿਲਾਂ ਤੋਂ ਫਾਈਲਾਂ ਲਾਈਆਂ ਹੋਈਆਂ that are stuck, ਕੋਈ ਜਵਾਬ ਨਹੀਂ ਆ ਰਿਹਾ ਹੈਗਾ, immigration has to be held accountable for the actions they take. ਜ਼ਰੂਰ ਉਹ ਨਵੇਂ policies implement ਕਰਨ, ਜ਼ਰੂਰੀ ਹੈਗਾ to reach our immigration records, ਪਰ ਜਿਹੜੇ ਬੰਦੇ ਸਿਸਟਮ ਦੇ ਵਿੱਚ ਫਸੇ ਹੋਏ ਆ, genuine ਹੈਗੇ, qualification ਹੈਗੀ ਆ, 1, 2, 3 ਸਾਲ ਕਿਸੇ PR ਲਈ ਜਾਂ ਟੈਂਪਰੇਰੀ ਰੈਜ਼ੀਡੈਂਟ ਵੀਜ਼ਾ ਵੇਟ ਕਰਨ ਦਾ doesn't make sense. ਕੌਣ ਆਪਣੀ ਲਾਈਫ ਨੂੰ ਉਹਨਾਂ ਚਿਰ ਹੋਲਡ ਤੇ ਰੱਖੇਗਾ? So they need to, ਜਿਹੜੀ backlog ਹੈਗੀ, I think addressing that is very big. They can't ignore it ਕਿਉਂਕਿ ਆਪਾਂ ਜੋ previously ਦੇਖਿਆ they ignore it. ਹੁਣ ਜਿਵੇਂ ਆ ਵਿਜ਼ਟਰਸ ਆ, ਉਹਨਾਂ ਨੇ ਕਹਿਤਾ ਸੀ ਜਿਨ੍ਹਾਂ ਨੇ ਵਿਜ਼ਟਰ ਦੀ ਫਾਈਲਾਂ ਲਾਈਆਂ ਹੋਈਆਂ ਸਾਲ 1.5 ਸਾਲ ਤੋਂ, ਅਸੀਂ ਪ੍ਰੋਸੈਸ ਕਰੀਏ ਨਾ ਕਰੀਏ, ਰੀਫੰਡ ਮਿਲੇ ਜਾਂ ਨਾ ਮਿਲੇ, ਆ ਨਵਾਂ ਪੋਰਟਲ ਖੋਲਦਾ ਹੈਗਾ, ਇੱਥੋਂ ਅਪਲਾਈ ਕਰ ਦਿਓ। ਉਹਨਾਂ ਦੇ 5 ਦਿਨਾਂ ਦੇ ਵਿੱਚ ਅਪਰੂਵਲਸ ਆ ਰਹੀਆਂ। ਪਰ ਜਿਨ੍ਹਾਂ ਦੇ ਪੱਲਾਂ ਦੀ ਲਾਈਆਂ ਹੋਈਆਂ, ਸਪੈਸ਼ਲੀ ਫੈਮਿਲੀ ਰੀਯੂਨੀਫਿਕੇਸ਼ਨ, ਜਿਹੜੇ ਪੇਰੈਂਟਸ ਨੇ ਮਿਲਣ ਆਉਣਾ ਬੱਚਿਆਂ ਨੂੰ, there's grandparents, parents, children, wives, husbands, okay, family, friends ਨੂੰ ਛੱਡੋ, because at the end of the day that's outside of the mix. During COVID, we can't think we apne friend ne on a attend karan ya vacation. But reunification of family members is very important. And affordability. Hun je kal nu mere client ne dobara mainu file launi pi, I can't do it for free. They've already paid me once. They're going to have to pay me again to redo a file. Like, especially during COVID, jinna kole adda kole apne kole kam nahi hege, how are they going to afford that? So, jo no programs kadde hege, yeah, please kaddo. ਪਰ ਜਿਹੜੇ ਪਿੱਛੇ ਰਹੇ ਹੈਗੇ ਉਹਨਾਂ ਨੂੰ ਨਾ ਭੁੱਲੋ। ਨੰਬਰ 2, ਜੋ ਉਹਨਾਂ ਨੂੰ ਕਰਨਾ ਚਾਹੀਦਾ ਹੈਗਾ, ਜਿਹੜੇ ਆਲਰੇਡੀ ਇੱਥੇ ਹੈਗੇ ਆ, already are investing in our economy, are paying our taxes, are a very strong willpower. They are there for a workforce. They are putting into the economy through studies, through paying taxes to the government. Whether they've spent money or not, it does not matter, but they're contributing. If someone is contributing so strongly to the economy and ਉਹਨਾਂ ਨੇ ਆਪਣਾ ਜੋ ਕੰਮ ਸਹੀ ਕੀਤਾ ਹੈਗਾ, bring them a pathway. ਜਿਹੜੇ farmers ਹੈਗੇ ਆ, ਚਲੋ agriculture pilot ਹੈਗਾ 100%, ਪਰ ਸਾਰਿਆਂ ਕੋਲ grade 12 ਨਹੀਂ ਹੈਗੀ, right? ਜਿਹੜਾ farmer ਹੈਗਾ, they may have grade 8, 10 or 0 education. You have warehouse workers, hardware assemblers, you have all these low class ਜੋ ਆਪਣੇ ਨਾਲੋਂ ਜ਼ਿਆਦਾ ਕੰਮ ਕਰਦੇ 12, 13, 14 ਘੰਟੇ, ਪਰ simply ਉਹਨਾਂ ਨੂੰ 2 years, 4 years, 6 years, jo we have work permit milda, but then they have to go home. They have no way of staying. They should have the equal opportunity. Yeah, theek hai, educated nahi hai, but they're still a huge contributor to our essential services, our food, our economy, our needs. Forget our wants. They're a contributor to our needs, these truck drivers that are delivering food at this time. So why, if you're a laborer, you are excluded from most immigration PR programs, right? They really need to look into these things. ਬਿਲਕੁਲ ਜੀ, ਜਿਹੜੇ ਇੱਥੇ ਇੰਗਲਿਸ਼ ਤੁਸੀਂ ਜਿਸ ਤਰ੍ਹਾਂ ਕਿਹਾ ਕਿ ਹਰ ਇੱਕ ਨੂੰ ਆਈਲੈਟਸ ਦੇਣਾ ਪੈਂਦਾ ਹੈਗਾ, ਅਤੇ ਕਈ ਐਸੀਆਂ ਫੀਲਡਸ ਨੇ ਜਿੱਥੇ ਕਿ ਲੋਕ ਨਹੀਂ ਕੁਆਲੀਫਾਈ ਕਰ ਸਕਦੇ, ਪਰ ਉਹਨਾਂ ਦਾ ਹੁਨਰ ਹੈਗਾ, ਟੈਲੈਂਟ ਹੈਗਾ, ਜਿਹੜਾ ਕਿ ਦੇਸ਼ ਦੀ ਇਕੋਨਮੀ ਦੇ ਵਿੱਚ ਉਹ ਆਪਣੀ ਕੰਟਰੀਬਿਊਸ਼ਨ ਪਾ ਰਹੇ ਹੈਗੇ ਨੇ। ਸੋ ਇਹਨਾਂ ਵੱਲ ਸਰਕਾਰ ਨੂੰ ਜ਼ਰੂਰ ਸੋਚਣ ਦੀ ਲੋੜ ਹੈਗੀ, ਜਿਹਦੇ ਨਾਲ ਕਿ ਹੋਰ ਇਹ ਚੀਜ਼ਾਂ ਨੂੰ ਬੈਟਰ ਕੀਤਾ ਜਾ ਸਕਦਾ ਹੈ।
ਸੋ ਵਾਟ ਆਰ ਯੂ ਫੋਰਸਿੰਗ ਇਨ ਫਿਊਚਰ ਨਾਓ? ਹੁਣ ਜਿਸ ਤਰ੍ਹਾਂ ਦੇ ਹਾਲਾਤ ਬਣੇ ਪਏ ਨੇ ਉਸ ਦੇ ਵਿੱਚ ਜੇਕਰ ਕਿਸੇ ਨੇ ਇੱਥੇ ਅਪਲਾਈ ਕਰਨਾ ਹੈਗਾ ਤੇ ਤੁਸੀਂ ਕਿਵੇਂ ਉਹਨਾਂ ਦੀ ਮਦਦ ਕਰ ਸਕਦੇ ਹੈਗੇ ਹੋ? At the end of the day, mother jo immigration programs right now khulle hai, economic classes ho gaye, temporary residence ho gaye, business classes, there's refugee, there's humanitarian bases. At jo qualification hai, we can definitely assist you. Agar qualification nahi hai, there's not much we can do until the program opens up. Right. But assistance ho sakde, we can give correct guidance. We can tell you yes or no. Because there are coffee clients on the express entry which can they 350 point ban rahe or 400 points. I'm very upfront and honest with the client. So the selection criteria is low because 450, 30, 77 tak draws aa rahi hai. FSW te 2 saal ho gaye draw aayi nahi. CEC di draws aa rahi hai, PNP di draws aa rahi hai. But ਆਪਾਂ ਕਦੇ ਸੋਚਿਆ ਸੀ ਲਾਸਟ ਈਅਰ ਉਹਨਾਂ ਨੇ 75 ਦੇ ਉੱਤੇ ਡਰਾ ਕੱਢ ਦੇਣਾ ਸੀ। ਜਿਹੜੇ ਹੁਣ ਕਲਾਇੰਟਸ ਮਿਸਡ ਆਊਟ ਕਿਉਂਕਿ ਉਹਨਾਂ ਦੇ 100 ਪੁਆਇੰਟਸ ਬਣ ਰਹੇ ਸੀ, 200 ਵੀ ਉਹਦਾ ਕੋਈ ਫਾਇਦਾ ਨਹੀਂ ਸੀ ਅਪਲਾਈ ਕਰਨ ਲਈ। ਇਮੀਗ੍ਰੇਸ਼ਨ ਵਾਸ ਵੈਰੀ ਅਨਫੇਅਰ ਟੂ ਟੇਕ ਦੈਟ ਓਪਰਚੁਨਿਟੀ ਅਵੇ from those people. So fairness is so very important, but ਆਪਾਂ ਨੂੰ ਪਤਾ ਨਹੀਂ ਹੈਗਾ ਜੇ ਤੁਹਾਡੇ ਕੋਲ ਕੋਈ ਵੀ ਕੁਆਲੀਫਿਕੇਸ਼ਨ ਹੈਗੀ ਆ। Right. I don't know whether it's right to say apply or don't apply because ਕੱਲ ਨੂੰ ਉਹਨਾਂ ਨੇ ਕਰਨਾ ਕੀ ਹੈ ਕੁਝ ਸਮਝ ਨਹੀਂ ਹੈਗਾ। There's no understanding of what they're doing. I'm so lost sometimes that what do I do? I can feel the frustration that you are going through because ਤੁਸੀਂ ਵੀ ਗਾਈਡ ਕਰਨਾ ਹੈ ਇੱਕ ਕਲਾਇੰਟ ਨੂੰ ਔਨ ਦ ਬੇਸਿਸ ਆਫ ਜੋ ਇਨਫੋਰਮੇਸ਼ਨ ਤੁਹਾਡੇ ਕੋਲ ਹੁਣ ਹੈਗੀ ਹੈ, ਪਰ ਫਰਦਰ ਜਾ ਕੇ ਕੀ ਚੇਂਜਸ ਆ ਜਾਣ ਨੇ ਕੁਝ ਪਤਾ ਨਹੀਂ, ਜਿਹਦੇ ਨਾਲ ਕਿ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਵੀ ਜਿਹੜੀ ਹੈਗੀ ਹੈ ਉਹ ਫਰਸਟ੍ਰੇਸ਼ਨ ਜਿਹੜੀ ਵੱਧ ਜਾਂਦੀ ਹੈ ਤੇ ਉਹ ਫਿਰ ਗੁੱਸਾ ਜਿਹੜਾ ਹੈਗਾ ਉਹ ਇਮੀਗ੍ਰੇਸ਼ਨ ਕੰਸਲਟੈਂਟਸ ਤੇ ਕਈ ਵਾਰੀ ਨਿਕਲਦਾ ਹੈਗਾ ਕਿ ਜੀ ਤੁਸੀਂ ਸਾਨੂੰ ਸਹੀ ਗਾਈਡ ਨਹੀਂ ਕੀਤਾ, ਬਟ ਜੋ ਹਕੀਕਤ ਹੈ ਉਹ ਤਾਂ we don't know. That's the unfortunate thing. Right. Immigration, again, I've mentioned this before, ਇਹੋ ਜੀ act or law ਵੀ ਤੁਹਾਨੂੰ ਕੋਈ ਕਿਸੇ ਦੀ approval ਨਹੀਂ ਚਾਹੀਦੀ, no Senate, no Congress. Minister wakes up in the morning and says, I'm going to decide this. This is the new policy. Simple. Over. Finished. And nothing we can do. I'm closing this program. I'm opening this program. I'm implementing these new rules. And they don't need an okay from anyone. Absolutely. Well, let's hope things get to better. And ਇਹ ਜਿਹੜੀ ਤੁਸੀਂ suggestions ਦਿੱਤੀਆਂ ਨੇ ਇਹ ਅਸੀਂ ਸਰਕਾਰ ਤੱਕ ਜ਼ਰੂਰ ਪਹੁੰਚਾਵਾਂਗੇ ਤੇ ਆਸ ਕਰਦੇ ਹਾਂ ਕਿ ਸਰਕਾਰ ਇਹਨਾਂ ਵੱਲ ਧਿਆਨ ਦੇ। ਨਵੇਂ ਮਿਨਿਸਟਰ ਆਏ ਨੇ, ਕਿਹਾ ਜਾ ਰਿਹਾ he's very open to new ideas. Let's hope for the best because ਜੇਕਰ ਇਸ ਸਿਸਟਮ ਵਿੱਚ ਚੇਂਜ ਨਾ ਲਿਆਂਦਾ ਗਿਆ ਤਾਂ ਸਿਚੁਏਸ਼ਨ ਹੋਰ ਇੱਥੇ ਖਰਾਬ ਹੋ ਸਕਦੀ ਹੈਗੀ ਹੈ। ਬਟ ਥੈਂਕ ਯੂ ਵੈਰੀ ਮਚ ਫॉर all these suggestions and information. Thank you for your time. Thank you, Harpreet ji. Thank you so much. Have a good evening. Bye bye. ਸੋ ਇਹ ਸਨ ਨੀਰਾ ਅਗਨੀਹੋਤਰੀ ਜੀ ਜਿਨ੍ਹਾਂ ਨੇ ਕਿ ਸਾਡੇ ਨਾਲ ਅੱਜ ਗੱਲਬਾਤ ਕੀਤੀ। ਕੌਨਸਟੈਂਟਲੀ ਇੱਥੇ ਇਸ ਪ੍ਰੋਗਰਾਮ ਵਿੱਚ ਆ ਕੇ ਤੁਹਾਡੇ ਨੂੰ ਇਹ ਗਾਈਡ ਕਰਦੇ ਰਹਿੰਦੇ ਨੇ ਇਮੀਗ੍ਰੇਸ਼ਨ ਸੰਬੰਧੀ ਇਸ਼ੂਜ਼ ਦੇ ਉੱਤੇ। ਅਤੇ ਅੱਜ ਅਸੀਂ ਗੱਲਬਾਤ ਕੀਤੀ ਜਿਹੜੇ ਡਿਲੇਜ਼ ਅਤੇ ਕੌਨਸਟੈਂਟ ਲੋਕਾਂ ਨੂੰ ਪ੍ਰੋਬਲਮਸ ਆ ਰਹੀਆਂ ਨੇ ਉਹਦੇ ਵਿੱਚ ਕੀ ਕੁਝ ਹੋ ਰਿਹਾ ਹੈ। ਤੁਸੀਂ ਇਹਨਾਂ ਨਾਲ ਗੱਲਬਾਤ ਕਰਨੀ ਹੋਏ ਤਾਂ ਇਹਨਾਂ ਨੂੰ ਤੁਸੀਂ ਫੋਨ ਕਰ ਸਕਦੇ ਹੋ ਡਾਇਰੈਕਟਲੀ ਅਤੇ ਇਹਨਾਂ ਨਾਲ ਗੱਲਬਾਤ ਕਰਕੇ ਤੁਸੀਂ ਆਪਣੇ ਫਾਈਲ ਦੇ ਬਾਰੇ ਜਾਂ ਹੋਰ ਕੋਈ ਇਨਫੋਰਮੇਸ਼ਨ ਲੈਣੀ ਹੈ ਲੈ ਸਕਦੇ ਹੋ। 6045972284 ਇਹਨਾਂ ਦਾ ਫੋਨ ਨੰਬਰ ਹੈ। ਪ੍ਰੋਗਰਾਮ ਦੀ ਕਰਦੇ ਇੱਥੇ ਹੀ ਸਮਾਪਤੀ। ਤੁਹਾਡਾ ਮੇਰਾ ਸਾਥ ਹੋਇਆ ਕਰਦਾ ਹੈ ਮੰਡੇ ਟੂ ਫਰਾਈਡੇ ਸ਼ਾਮ ਦੇ 6 ਵਜੇ ਪੈਸੀਫਿਕ ਸਟੈਂਡਰਡ ਟਾਈਮ ਦੇ ਮੁਤਾਬਿਕ। ਤੁਸੀਂ ਵੀ ਇਸ ਪ੍ਰੋਗਰਾਮ ਦਾ ਹਿੱਸਾ ਬਣਨਾ ਚਾਹੋ ਤਾਂ ਮੇਰੇ ਨਾਲ ਸੰਪਰਕ ਕਰੋ 6046037555 ਜਾਂ ਫਿਰ ਈਮੇਲ ਜ਼ਰੀਏ harpreetsingh@gmail.com। ਇੱਥੇ ਲੈਣਾ ਆ ਗਿਆ, ਫਿਰ ਮੁਲਾਕਾਤ ਕਰਾਂਗੇ। ਹੈਵ ਅ ਸੇਫ ਈਵਨਿੰਗ, ਸਟੇ ਹੈਲਦੀ ਐਂਡ ਇੰਜੋਏ ਯੋਰਸੈਲਫ। ਪਾਪਾ ਤੁਸੀਂ ਅੱਜ ਕਿਉਂ ਉਦਾਸ ਹੋ? बेटा तेरे चाचा दी कोरोना वायरस करके डेथ हो गई है क्योंकि उसने मेरे कहने के बावजूद भी टीका नहीं लगवाया। ਚਾਚਾ ਜੀ ਤਾਂ ਪੜ੍ਹੇ ਲਿਖੇ, ਸਿਹਤਮੰਦ ਅਤੇ ਰੋਜ਼ ਐਕਸਰਸਾਈਜ਼ ਕਰਨ ਵਾਲੇ ਸਨ, ਫਿਰ ਉਹਨਾਂ ਨੇ ਟੀਕਾ ਕਿਉਂ ਨਹੀਂ ਲਗਵਾਇਆ? ਉਸ ਨੂੰ ਡਰ ਸੀ ਕਿ ਇਸ ਟੀਕੇ ਦੇ ਮਾੜੇ ਪ੍ਰਭਾਵ ਹੋ ਸਕਦੇ ਹਨ ਅਤੇ ਇਹ ਸੁਰੱਖਿਅਤ ਨਹੀਂ ਹੈ। ਹਾਲਾਂਕਿ ਮੈਂ ਉਹਨੂੰ ਬਹੁਤ ਸਮਝਾਇਆ ਕਿ ਇਹ ਸਭ ਅਫਵਾਹਾਂ ਹਨ ਅਤੇ ਇਹ ਟੀਕੇ ਵਿਗਿਆਨਿਕਾਂ ਅਤੇ ਡਾਕਟਰਾਂ ਦੀ ਮਿਹਨਤ ਅਤੇ ਖੋਜ ਦਾ ਨਤੀਜਾ ਹਨ। ਪਾਪਾ ਹੁਣ ਤਾਂ ਸਾਡੇ ਸਾਰੇ ਪਰਿਵਾਰ ਦੇ ਮੈਂਬਰਾਂ ਨੂੰ ਟੀਕਾ ਜ਼ਰੂਰ ਲਗਵਾ ਲੈਣਾ ਚਾਹੀਦਾ ਹੈ। ਸਿੱਖ ਹੈਲਥ ਫਾਊਂਡੇਸ਼ਨ ਦੀ ਅਪੀਲ ਹੈ ਕਿ ਅੱਜ ਹੀ ਵੈਕਸੀਨੇਸ਼ਨ ਕਰਵਾਓ ਅਤੇ ਆਪਣੇ ਨਾਲਦਿਆਂ ਨੂੰ ਵੀ ਟੀਕਾ ਲਗਵਾਉਣ ਦੀ ਪ੍ਰੇਰਣਾ ਕਰੋ। ਆਓ ਅਸੀਂ ਸਿੱਖ ਹੈਲਥ ਫਾਊਂਡੇਸ਼ਨ ਦੀ ਇਸ ਮੁਹਿੰਮ ਦਾ ਹਿੱਸਾ ਬਣੀਏ। ਲੈਣਾ ਚਾਹੁੰਦੇ ਹੋ ਨਵੇਂ ਤੇ ਵਧੀਆ ਅਪਲਾਈਐਂਸਸ ਜਿਵੇਂ ਕਿ ਸਟੋਵ, ਓਵਨ, ਫ੍ਰਿਜ, ਵਾਸ਼ਰ ਡਰਾਇਰ, ਮਾਈਕ੍ਰੋਵੇਵ, ਫ੍ਰੀਜ਼ਰਸ ਜਾਂ ਡਿਸ਼ਵਾਸ਼ਰ ਤਾਂ ਫਿਰ ਪਹੁੰਚੋ ਪ੍ਰੀਮੀਅਮ ਅਪਲਾਈਐਂਸਸ ਤੇ। ਇਹਨਾਂ ਦੀਆਂ 3 ਬ੍ਰਾਂਚਸ ਸਰੀ, ਐਬਟਸਫੋਰਡ ਤੇ ਚਿਲਵੈਕ ਵਿੱਚ ਹਨ।
ਇੱਥੇ ਤੁਹਾਨੂੰ ਵਾਜਬ ਕੀਮਤਾਂ ਤੇ ਅਪਲਾਈਐਂਸਸ ਮਿਲਣਗੇ। ਇਹ ਡਿਲੀਵਰੀ ਤੇ ਇੰਸਟਾਲੇਸ਼ਨ ਵੀ ਕਰਦੇ ਹਨ। ਸਪੈਸ਼ਲ ਪੈਕੇजेस ਫॉर ਬਿਲਡਰਸ ਐਂਡ ਹੋਮ ਓਨਰਸ। Call 604-590-4140 604 590 4140।